Hello students, I hope you are all very well. Today we are going to discuss projectile and its motion. So first of all we will discuss projectile's definition. What is definition? An object throw with initial velocity and then allowed to move under the effect of gravity is called projectile. देखो कि मतलब है डेफिनेशन दा कि किसी ऑब्जेक्ट नु आपां किसे इनिशियल वेलोसिटी दे नाल थ्रो करता, ठीक है, कोई भी इनिशियल वेलोसिटी दे नाल थ्रो करता, ऊपर वाल थ्रो कीता, इस तरह थ्रो कीता, आपां कोई ना कोई इनिशियल वेलोसिटी प्रोवाइड करती, बट जदों नीचे आऊगा उस तो बाद की होगा ओह ग्रेविटी दे इफेक्ट अंडर फॉल कर देगा, ठीक है, उस नु आपां की कह देने हैं प्रोजेक्टाइल। पता लग गया कि जो आप किसी ऑब्जेक्ट को किसी इनिशियल वेलोसिटी के नाल थ्रो किया स्टार्टिंग दे विच, उस तो बाद ग्रेविटी के इफेक्ट अंडर फॉल करती है, वह की होंगे वा प्रोजेक्टाइल। उस तो बाद जो भी उसका पाथ होगा, ठीक है, उसने किस तरह का पाथ फॉलो किया प्रोजेक्टाइल ने, उस पाथ को आप नाम दे देते हैं ट्रजैक्टरी का, ठीक है, जो भी उसका पाथ होगा उस पाथ को आप ट्रजैक्टरी कहने हैं। वो ट्रजैक्टरी अगे आप दसांगे उस किस तरह की होगी ट्रजैक्टरी, ठीक है, आप जो भी उसका पाथ है उसे एक बार आप कहता ट्रजैक्टरी, ठीक है। यदि कोई भी एग्जाम्पल होगी, एग्जाम्पल कोई भी सपोज कर लो, जिमें आप किसी वाल बॉल थ्रो की, जैवलिन थ्रो करते हैं, ठीक है, बुलेट फायर की गन, तो यह सारिया की है प्रोजैक्टाइल एग्जाम्पल्स आ। हम आप डिस्कस करना नैक्सट जो टॉपिक आप फर्स्ट जो कर लगे हैं कि जे आप किसी प्रोजेक्टाइल होरीजोंटली थ्रो करते हैं, ठीक है, होरीजोंटल का मतलब की है बिल्कुल इस तरह स्टार्टिंग दे विच आप प्रोजेक्टाइल इस तरह थ्रो किया होरीजोंटली प्रोजेक्ट किया, आप डिस्कस करेंगे कि उसका टाइम ऑफ फ्लाइट कितना होगा, होरीजोंटल की होगा, तो पाथ किस तरह का होगा, ये चीजा आप फाइंड कर लिया वा। हम देखो आप डिस्कस करते हैं कि जे आप किसी प्रोजेक्टाइल थ्रो किया होरीजोंटली, प्रोजेक्टाइल प्रोजेक्टड होरीजोंटली होरीजोंटली, ठीक है, आप प्रोजेक्टाइल थ्रो कर लगे होरीजोंटली, सपोज कर लो अपने को आ कोई टावर या बिल्डिंग है, इसकी जी हाइट है कि एच सपोज कर ली, आप इस टावर के उत्तों या बिल्डिंग के उत्तों की किया प्रोजेक्टाइल होरीजोंटली थ्रो करना इस तरह, ठीक है, होरीजोंटल हो गया, इसकी इनिशियल वेलोसिटी के सपोज कर लिया आपू यू वेलोसिटी के नाल होरीजोंटली थ्रो किया की होगा, देखो कि कुछ दूर तो इस तरह ही जाऊगा, उस तो बाद की होगा ਇਹਦਾ ਜਿਹੜਾ ਪਾਥ ਆ ਉਹ ਚੇਂਜ ਹੋਣਾ ਸਟਾਰਟ ਕਰ ਦੂ, ਇਹ ਗ੍ਰੈਵਿਟੀ ਦੇ ਇਫੈਕਟ ਅੰਡਰ ਫਾਲ ਕਰਨੀ ਸਟਾਰਟ ਕਰ ਦੂ, ਉਸ ਤੋਂ ਬਾਅਦ ਇਹ ਗਰਾਊਂਡ ਨੂੰ ਟੱਚ ਕਰ ਜੂਗੀ ਇਸ ਪੁਆਇੰਟ ਦੇ ਉੱਤੇ, ਠੀਕ ਹੈ। ਹੁਣ ਆਪਾਂ ਨੇ ਕੋਲ ਆ ਕੀ ਆ ਇਹ y ਇਕੁਅਲ ਟੂ h ਹੋ ਗਿਆ, ਆ y ਐਕਸਿਸ ਆ ਸਾਰੀ, ਤੇ ਆ ਵਾਲੀ ਆ ਜਿਹੜੀ ਆਪਣੇ ਕੋਲ ਕੀ ਹੋ ਗਈ x ਐਕਸਿਸ ਹੋ ਗਈ, ਠੀਕ ਹੈ, आ y एक्सिस आ x एक्सिस आ टावर दी हाइट के दी सपोज कर ली आपां h, उस तो बाद देखो कि आपां इहदे दो तरह दे मोशन होणगे, देखो प्लेन दे विच मोशन आ, जे प्लेन दे विच आ इहदा मतलब x दे लोंग वे दा मोशन होऊगा ते y दे लोंग वे दा मोशन होऊगा। आपां फाइंड करदे आ पहला मोशन अलोंग x एक्सिस, ठीक है, एक्स एक्सिस भी कह सकते हैं या मोशन अलोंग होरीजोंटल। हम देखो ये आप इक्वेशन यूज करनी है जो आप यूज कर चुके हैं पहला भी ड्राइव की काइनेमैटिक इक्वेशन वाई इक्वल टू या एस इक्वल टू यू टी प्लस हाफ ए टी स्क्वायर, आ वाली इक्वेशन यूज करनी है, एस इतने डिस्टेंस है या डिस्प्लेसमेंट है, यू इनिशियल वेलोसिटी है, ए एक्सेलरेशन है। हम आप होरीजोंटल की गल करते हैं एक्स एक्सिस के अलोंग गल करते हुए, इस करके जो आप इक्वेशन यूज करांगे एस डिस्टेंस कितना वा, देखो होरीजोंटल दे लोंग इस पॉइंट तो लेके इस पॉइंट तक एक्स है ना, एक्स एक्सिस दे लोंग तो एक्स डिस्टेंस ही है, इतने आप एक्स की जगह एक्स आ जाऊगा, उस तो बाद इस नूं आप राइट करांगे
इनिशियल वेलोसिटी अलोंग यू दे फुट दे विच पैरा दे विच एक्स यू एक्स टी प्लस हाफ इसे तरह ए एक्स दे पैरा च एक्स टी स्क्वायर ठीक है क्योंकि आप एक्स दी लोंग गल करदे पए आ इस करके एक्स इस दे फुट दे विच पाती आप उस तो बाद देखो इनिशियल वेलोसिटी अलोंग एक्स एक्सिस किन्नी आ इनिशियल वेलोसिटी यू आ ए एक्स एक्सेलरेशन किन्नी होगी एक्स एक्सिस दे अलोंग हॉरिजॉन्टली एक्सेलरेशन किन्नी होगी हॉरिजॉन्टल दे अलोंग जो वेलोसिटी है वो की है कांस्टेंट आ उस दे विच कोई चेंज नहीं होना जो वेलोसिटी कांस्टेंट होवे उस वेले एक्सेलरेशन की होती है जीरो क्योंकि एक्सेलरेशन की सगा अपने को डीवी बाय डीटी रेट ऑफ चेंज ऑफ वेलोसिटी जे वेलोसिटी कांस्टेंट है कांस्टेंट का डेरिवेटिव करना होता है जीरो ता करके अपन एक्सेलरेशन एक्स दे लोंग जीरो लेता लेंगे इस दे विच पुट कर दो एक्स इक्वल टू कितना बन जाऊगा ये यू टी प्लस आ देखो एदी वैल्यू जीरो सारे की बन जाना ਇਹ ਸਾਰੇ 0 ਬਣ ਜਾਣਾ ਠੀਕ ਹੈ ut + 0 ਕਿੰਨਾ ਰਹਿ ਜਾਊਗਾ ut ਇਥੋਂ t ਦੀ ਵੈਲਿਊ ਕੈਲਕੂਲੇਟ ਕਰ ਲਓ ਕਿੰਨਾ ਬਣ ਜੂ t t इक्वल टू x ਡਿਵਾਈਡ ਬਾਈ u ਠੀਕ ਹੈ ਇਹ ਆਪਣੇ ਕੋਲ ਕੀ ਸੀਗਾ ਮੋਸ਼ਨ ਅਲੋਂਗ x ਐਕਸਿਸ ਹੁਣ ਆਪਾਂ ਗੱਲ ਕਰਾਂਗੇ ਮੋਸ਼ਨ ਅਲੋਂਗ y ਐਕਸਿਸ ਯਾਨੀ ਤੁਸੀਂ ਕਹਿ ਸਕਦੇ ਆ ਮੋਸ਼ਨ ਅਲੋਂਗ ਵਰਟੀਕਲ ਐਕਸਿਸ ਆ ਇਸ ਐਕਸਿਸ ਦੀ ਗੱਲ ਕਰਦੇ ਪਏ ਆਪਾਂ ਹੁਣ ਡਿਸਟੈਂਸ ਕਿਹਦੇ ਅਲੋਂਗ ਹੈ ਤਾਂ y ਦੇ x ਦੀ ਜਗ੍ਹਾ ਕੀ ਯੂਜ਼ ਕਰਾਂਗੇ y u y ਆ ਜੂਗਾ ਹੁਣ ਇੱਥੇ ਪਹਿਲਾਂ x ਦੇ ਅਲੋਂਗ ਸੀ ਹੁਣ y t + 1/2 a y t ਸਕਵੇਅਰ ਠੀਕ ਹੈ ਹੁਣ ਦੇਖੋ u y ਕਿੰਨਾ ਹੋਊਗਾ ਆਪਾਂ ਜਦੋਂ ਇਸ ਪ੍ਰੋਜੈਕਟ ਆ ਨੂੰ ਥਰੋ ਕੀਤਾ ਆਪਾਂ ਸਿਰਫ x ਐਕਸਿਸ ਦੇ ਲੌਂਗ ਕੀਤਾ ਇਸ ਕਰਕੇ y ਦੇ ਲੌਂਗ ਦੀ ਇਨੀਸ਼ੀਅਲ ਵੈਲੋਸਿਟੀ ਹੈ 0 ਕਿਉਂਕਿ y ਦੇ ਲੌਂਗ ਤਾਂ ਆਪਾਂ ਨੂੰ ਥਰੋ ਹੀ ਨਹੀਂ ਕੀਤਾ ਆਪਾਂ ਨੂੰ ਹੋਰੀਜ਼ੋਨਟਲੀ ਥਰੋ ਕੀਤਾ ਇਸ ਕਰਕੇ ਇਨੀਸ਼ੀਅਲ ਵੈਲੋਸਿਟੀ ਜਿਹੜੀ y ਦੇ ਅਲੋਂਗ ਆ ਉਹ ਕੀ ਹੋਊਗੀ 0 ਇਸੇ ਤਰ੍ਹਾਂ a y ਦੀ ਵੈਲਿਊ ਐਕਸਲੇਸ਼ਨ ਡੈਫੀਨੇਸ਼ਨ ਆਪਾਂ ਕੀ ਕਿਹਾ ਸੀਗਾ ਬਾਅਦ ਦੇ ਵਿੱਚ ਉਹ ਕੀ ਹੋਊਗਾ ਥਰੋ ਕਰਨ ਤੋਂ ਬਾਅਦ ਉਹ ਗ੍ਰੈਵਿਟੀ ਦੇ ਇਫੈਕਟ ਅੰਡਰ ਫਾਲ ਕਰੂਗੀ ਠੀਕ ਹੈ ਮਤਲਬ ਜਦੋਂ ਨੀਚੇ ਆਉਂਦੀ ਪਈ ਆ y ਦੇ ਅਲੋਂਗ ਉਹਦੀ ਐਕਸਲੇਸ਼ਨ ਕਿਹਦੇ ਬਰਾਬਰ ਹੋ ਜੂਗੀ ਐਕਸਲੇਸ਼ਨ ਡਿਊ ਟੂ ਗ੍ਰੈਵਿਟੀ ਮਤਲਬ ਆਪਾਂ ਕਿਹਾ ਸੀ ਨਾ ਕੋਈ ਵੀ ਫ੍ਰੀਲੀ ਫਾਲ ਬਾਡੀ ਆ ਉਹਦੀ ਐਕਸਲੇਸ਼ਨ ਹਮੇਸ਼ਾ ਕਿਹਦੇ ਇਕੁਅਲ ਹੁੰਦੀ ਹੈ ਐਕਸਲੇਸ਼ਨ ਡਿਊ ਟੂ ਗ੍ਰੈਵਿਟੀ ਦੇ ਇਕੁਅਲ ਇਸ ਕਰਕੇ a y ਦੀ ਵੈਲਿਊ ਕਿੰਨੀ ਹੋਊ g g ਕੀ ਹੁੰਦਾ ਐਕਸਲੇਸ਼ਨ ਡਿਊ ਟੂ ਗ੍ਰੈਵਿਟੀ ਪੁੱਟ ਕਰ ਦੋ y ਆ ਸਾਰਾ 0 ਬਣ ਗਿਆ ਆ ਕਿੰਨਾ ਨਾ 1/2 a y ਦੀ ਵੈਲਿਊ g t ਸਕੁਅਰ y इक्वल टू हाफ जी टी स्क्वायर ਹੁਣ t ਦੀ ਵੈਲਿਊ ਆਪਾਂ ਨੂੰ ਪਤਾ ਵਾ ਪੁੱਟ ਕਰ ਦੋ ਪੁੱਟ ਦਾ ਵੈਲਿਊ ਆਫ t ਕਿੰਨਾ ਬਣ ਜਾਊਗਾ y इक्वल टू हाफ g t ਦੀ ਵੈਲਿਊ ਕਿੰਨੀ ਹੈ x / u ਨਾਲ ਕੀ ਹੈਗਾ ਸਕੁਅਰ ਵੀ ਆ ਹੋਲ ਸਕੁਅਰ ਆ ਜਾਊਗਾ ਕਿੰਨਾ ਬਣ ਜਾਊਗਾ ਇਹ हाफ g x स्क्वायर बाय u स्क्वायर ठीक है हाफ g x स्क्वायर बाय u स्क्वायर बन गया और देखो 1/2 कांस्टेंट है एक्सेलरेशन ड्यू टू ग्रेविटी तो हमेशा होती ही कांस्टेंट है u की है थी इनिशियल वेलोसिटी की है आप पहले ही कहता उन्हें आप कांस्टेंट वेलोसिटी नाम थ्रो किया ठीक है इसका मतलब हाफ g बाय u स्क्वायर कांस्टेंट हो गए मैं इतने लिखने लग गया हाफ जी बाय यू स्क्वायर ए की हो गई कांस्टेंट इस नो अपन के पुट करता जे सारे नो के पुट करता की बन जाऊगा वाई इक्वल टू आ सारा की बन गया अपने को के एक्स स्क्वायर ठीक है आ अपने को वाई दी वैल्यू की हाफ वाई इक्वल टू के एक्स स्क्वायर ठीक है ए जेडी इक्वेशन आ ए इक्वेशन हुंदी आ पैराबोला दी ठीक है पैराबोला ਠੀਕ ਹੈ ਇਥੋਂ ਆਪਾਂ ਨੂੰ ਟ੍ਰੈਜੈਕਟਰੀ ਫਾਈਂਡ ਕਰ ਲਈ ਆਪਾਂ ਕਿ ਜਦੋਂ ਆਪਾਂ ਕਿਸੇ ਨੂੰ ਹੋਰੀਜ਼ੋਨਟਲੀ ਥਰੋ ਕਰਦੇ ਆ ਉਹਦਾ ਜਿਹੜਾ ਪਾਥ ਆ ਉਹ ਕੀ ਹੋਊਗਾ ਪੈਰਾਬੋਲਿਕ ਪਾਥ ਹੋਊਗਾ ਇਸ ਪਾਥ ਨੂੰ ਆਪਾਂ ਦੇਖੋ ਕੀ ਕਹਿੰਦੇ ਆ ਆਹ ਵਾਲਾ ਜਿਹੜੀ ਸ਼ੇਪ ਆਪਣੇ ਕੋਲ ਠੀਕ ਹੈ ਇਸ ਤਰ੍ਹਾਂ ਦੀ ਸ਼ੇਪ ਨੂੰ ਆਪਾਂ ਕੀ ਕਹਿੰਦੇ ਆ ਪੈਰਾਬੋਲਿਕ ਪਾਥ ਠੀਕ ਹੈ ਪੈਰਾਬੋਲਿਕ ਸ਼ੇਪ ਆ
ਇਹ ਅਲੱਗ ਅਲੱਗ ਤੁਸੀਂ ਮੈਥ ਦੇ ਵਿੱਚ ਪਲੱਸ ਟੂ ਦੇ ਵਿੱਚ ਕਰੋਗੇ ਅਲੱਗ ਅਲੱਗ ਤਰ੍ਹਾਂ ਦੇ ਹੁੰਦੇ ਆ ਅਪਵਰਡ ਡਾਊਨਵਰਡ ਲੈਫਟ ਹੈਂਡ ਪੈਰਾਬੋਲਾ ਰਾਈਟ ਹੈਂਡ ਪੈਰਾਬੋਲਾ ਠੀਕ ਹੈ ਇਸ ਕਰਕੇ ਆਪਾਂ ਕਵਾਂਗੇ ਕਿ ਜੇ ਇਹਦਾ ਇਹਦਾ ਪਾਥ ਆ ਉਹ ਕੀ ਹੈ ਪੈਰਾਬੋਲਿਕ ਪਾਥ ਆ ਹੁਣ ਆਪਾਂ ਫਾਈਂਡ ਕਰਨਾ ਇਹਦਾ ਟਾਈਮ ਆਫ ਲਾਈਟ ਕੀ ਹੋਊਗਾ ਤੇ ਇਹਦੀ ਹੋਰੀਜ਼ੋਂਟਲ ਰੇਂਜ ਕੀ ਹੋਊਗੀ ਉਹ ਫਾਈਂਡ ਕਰਨੀ ਹੈ ਸਾਰੇ ਨਾਲੋਂ ਪਹਿਲਾਂ ਆਪਾਂ ਫਾਈਂਡ ਕਰਾਂਗੇ ਟਾਈਮ ਆਫ ਫਲਾਈਟ ਕੀ ਪ੍ਰੋਜੈਕਟਾਈਲ ਦਾ ਇਸ ਪ੍ਰੋਜੈਕਟਾਈਲ ਦਾ ਟਾਈਮ ਆਫ ਫਲਾਈਟ ਕਿੰਨਾ ਹੋਊਗਾ ਟਾਈਮ ਆਫ ਫਲਾਈਟ ਦੇਖੋ ਜੀ ਡੈਫੀਨੇਸ਼ਨ ਕੀ ਹੈ ਟਾਈਮ ਆਫ ਫਲਾਈਟ ਕੀ ਹੁੰਦਾ ਕਿ ਜਦੋਂ ਆਪਾਂ ਇਹਨੂੰ ਇਸ ਤੋਂ ਥਰੋ ਕੀਤਾ ਸੀ ਇਸ ਹਾਈਟ ਤੋਂ ਇਸ ਹਾਈਟ ਤੋਂ ਥਰੋ ਕਰਨ ਤੋਂ ਬਾਅਦ ਜਦੋਂ ਉਹ ਗਰਾਊਂਡ ਨੂੰ ਟੱਚ ਕਰ ਗਈ ਠੀਕ ਹੈ ਉਹ ਟੋਟਲ ਟਾਈਮ ਜੋ ਵੀ ਉਹਨੇ ਲਿਆ ਠੀਕ ਹੈ ਉਸ ਨੂੰ ਆਪਾਂ ਕਹਿ ਦਿੰਦੇ ਹਾਂ ਟਾਈਮ ਆਫ ਫਲਾਈਟ ਮਤਲਬ ਜੋ ਇਸ ਪੈ ਪ੍ਰੋਜੈਕਟਾਈਲ ਨੇ ਆਪਣੀ ਪ੍ਰੋਜੈਕਟਿੰਗ ਕੰਪਲੀਟ ਕਰਨ ਦੇ ਲਈ ਟਾਈਮ ਟੇਕਨ ਠੀਕ ਹੈ ਉਸ ਟਾਈਮ ਨੂੰ ਆਪਾਂ ਕੀ ਕਹਿੰਦੇ ਹਾਂ ਟਾਈਮ ਆਫ ਫਲਾਈਟ ਇਹ ਫਾਈਂਡ ਕਰਨਾ ਆਪਾਂ ਇਸ ਦੇ ਲਈ ਆਪਾਂ ਆਹੀ ਇਕੁਏਸ਼ਨ ਯੂਜ਼ ਕਰਾਂਗੇ y ਇਕੁਅਲ ਟੂ u y t ਪਲੱਸ ਹਾਫ a y t ਸਕੁਅਰ ਇਸ ਇਕੁਏਸ਼ਨ ਨੂੰ ਆਪਾਂ ਯੂਜ਼ ਕਰਦੇ ਹਾਂ y ਆਤਮ ਨੂੰ ਮੈਂ ਪਹਿਲਾਂ ਦੱਸ ਦਿੱਤਾ ਸੀਗਾ uy ਕਿਉਂਕਿ ਇਨੀਸ਼ੀਅਲ ਵੈਲੋਸਿਟੀ ਨੇ ਤਾਂ ਕੀ ਰਹਿਣਾ ਵਾ 0 ਹੀ ਰਹਿਣਾ y ਦੇ ਨਾਲ ਕਿਉਂਕਿ ਆਪਾਂ ਨੂੰ ਹੋਰੀਜ਼ੋਂਟਲ ਥਰੋ ਕੀਤਾ y ਦੀ ਵੈਲਿਊ ਹੁਣ ਇਸ ਇੱਥੇ ਪੁੱਟ ਕਰਨੀ ਆਪਾਂ y ਇਕੁਅਲ ਟੂ h ਨਾ ਇਸ ਤੇ ਪੁੱਟ ਕਰਾਂਗੇ ਆਪਾਂ h ਤੇ ਇਹ y ਕਿੰਨਾ ਵਾ ਐਕਸਲੇਸ਼ਨ y ਦੇ ਨਾਲ ਕਿੰਨੀ ਹੋਊਗੀ ਐਕਸਲੇਸ਼ਨ ਡਿਊ ਟੂ ਗ੍ਰੈਵਿਟੀ ਦੇ ਇਕੁਅਲ t ਨੂੰ ਆਪਾਂ ਪੁੱਟ ਕਰ ਦਿੰਦੇ ਆ ਕੈਪੀਟਲ t ਕੀ ਇੱਥੇ ਟਾਈਮ ਆਫ ਫਲਾਈਟ ਇਹ ਸਾਰੀਆਂ ਵੈਲਿਊਸ ਪੁੱਟ ਕਰਦੇ ਇਹਦੇ ਚ h इक्वल टू आता सारा 0 बन गया हाफ जी टी स्क्वायर अपन टाइम ऑफ फ्लाइट कैलकुलेट करना क्रॉस मल्टीप्लाई टी स्क्वायर आ देखो इस साइड रह गया टी स्क्वायर इक्वल टू 2 h क्रॉस मल्टीप्लाई 2 h आ जी डिवाइड हो गया टी की वैल्यू कितनी आ गई 2 h बाय जी द अंडर रूट ठीक है ए की आ गया अपने को time of flight ਉਸ ਤੋਂ ਬਾਅਦ ਨੈਕਸਟ ਆਪਾਂ ਕੈਲਕੂਲੇਟ ਕਰਨੀ ਆ ਹੋਰੀਜ਼ੋਂਟਲ ਰੇਂਜ ਹੋਰੀਜ਼ੋਂਟਲ ਰੇਂਜ ਫਾਈਂਡ ਕਰਨੀ ਆ ਆਪਾਂ ਇਸ ਦੇ ਲਈ ਆਪਾਂ ਹੋਰੀਜ਼ੋਂਟਲ ਆ ਗਈ ਹੋਰੀਜ਼ੋਂਟਲ ਦੇ ਲਈ ਆਪਾਂ ਕਿਹੜੀ ਇਕੁਏਸ਼ਨ ਯੂਜ਼ ਕਰਦੇ ਆ x ਵਾਲੀ x इक्वल टू यू एक्स टी प्लस हाफ ए एक्स टी ਦਾ ਸਕੁਅਰ ਔਰ ਦੇਖੋ ਆਪਾਂ ਪਹਿਲੇ ਕੀਤਾ ਹੋਇਆ ਐਕਸਲੇਸ਼ਨ ਕੀ ਸੀ x ਨੂੰ ਆਪਾਂ ਪੁੱਟ ਕਰ ਲੈਂਦੇ ਆ r x इक्वल टू r r ਦਾ ਮਤਲਬ ਇੱਥੇ ਹੋਰੀਜ਼ੋਂਟਲ ਰੇਂਜ ਹੈ ਦੇਖੋ ਕੀ ਹੁੰਦੀ ਹੈ ਹੋਰੀਜ਼ੋਂਟਲ ਰੇਂਜ ਇਸ ਠੀਕ ਹੈ ਇਸ ਟਾਵਰ ਦੇ ਫੁੱਟ ਤੋਂ ਲੈ ਕੇ ਜਿੱਥੇ ਵੀ ਆਬਜੈਕਟ ਜਿਹੜਾ ਵਾ ਉਹ ਗਰਾਊਂਡ ਨੂੰ ਟੱਚ ਕੀਤਾ ਇਹਨਾਂ ਦੋਵਾਂ ਦੇ ਵਿੱਚ ਜੋ ਵੀ ਡਿਸਟੈਂਸ ਆ ਉਸ ਨੂੰ ਆਪਾਂ ਕਹਿ ਦਿੰਦੇ ਆ ਹੋਰੀਜ਼ੋਂਟਲ ਰੇਂਜ x इक्वल टू r r ਦਾ ਮਤਲਬ ਕੀ ਆ ਹੋਰੀਜ਼ੋਂਟਲ ਰੇਂਜ ਤੇ ux ਆਪਾਂ ਨੂੰ ਪਤਾ ਇਨੀਸ਼ੀਅਲ ਵੈਲੋਸਿਟੀ u ਨਾਲ ਥਰੋ ਕੀਤਾ ਸੀਗਾ ਤੇ ਆ ਤਾਂ ਆਪਾਂ ਪਹਿਲੇ ਕਿਹਾ ਹੋਇਆ ਐਕਸਲੇਸ਼ਨ x ਦੇ ਲੋਂਗ ਕੀ ਆ 0 ਹੁਣ ਜਦੋਂ ਤੁਸੀਂ ਪੁੱਟ ਕਰੋਗੇ ਵੈਲਿਊ r इक्वल टू ਆ ਸਾਰਾ ਕੀ ਬਣ ਗਿਆ u t ਕੀ ਇੱਥੇ ਕੈਪੀਟਲ t ਆਪਾਂ ਕਿਹਾ ਟਾਈਮ ਆਫ ਫਲਾਈਟ ਆ ਸਾਰਾ ਕੀ ਬਣ ਗਿਆ 0 t ਦੀ ਵੈਲਿਊ ਪੁੱਟ ਕਰ ਦੋ ਆ ਵਾਲੀ ਠੀਕ ਹੈ ਇਹ ਵੈਲਿਊ ਪੁੱਟ ਕਰਨੀ ਆ ਆਪਾਂ t ਦੀ ਕਿੰਨਾ ਬਣ ਜੂ r इक्वल टू u t ਦੀ ਵੈਲਿਊ ਕਿੰਨੀ ਆ 2 h / g ਦਾ ਅੰਡਰ ਰੂਟ ਇਹ ਕੀ ਆ ਗਈ ਆਪਣੇ ਕੋਲ ਹੋਰੀਜ਼ੋਂਟਲ ਰੇਂਜ ਠੀਕ ਹੈ ਨੈਕਸਟ ਆਪਾਂ ਫਾਈਂਡ ਕਰਨਾ ਵਾ ਕਿ ਵੈਲੋਸਿਟੀ ਐਟ ਐਨੀ ਪੁਆਇੰਟ ਠੀਕ ਹੈ ਕਿਸੇ ਵੀ ਪੁਆਇੰਟ ਦੇ ਉੱਤੇ ਵੈਲੋਸਿਟੀ ਸਪੋਜ਼ ਕਰ ਲਓ ਆਪਾਂ ਪੁਆਇੰਟ ਕੰਸੀਡਰ ਕਰ ਲਿਆ ਇਸ ਪੁਆਇੰਟ ਦੇ ਉੱਤੇ ਆਪਾਂ ਵੈਲੋਸਿਟੀ ਫਾਈਂਡ ਕਰਨੀ ਕਿੰਨੀ ਹੋਊਗੀ ਬਹੁਤ ਸਿੰਪਲ ਆ ਵੈਲੋਸਿਟੀ ਐਟ ਐਨੀ ਪੁਆਇੰਟ ਡਿਊਰਿੰਗ ਮੋਸ਼ਨ ਆਫ ਪ੍ਰੋਜੈਕਟਾਈਲ ਆਪਾਂ ਕਰ ਲਿਆ ਇਥੋਂ ਟੈਂਜੈਂਟ ਡਰਾ ਕਰ ਲਓ ਜਦੋਂ ਟੈਂਜੈਂਟ ਡਰਾ ਕੀਤਾ ਇਹ ਟੈਂਜੈਂਟ ਆਪਾਂ ਨੂੰ ਕੀ ਦੱਸਦਾ ਵੈਲੋਸਿਟੀ ਕੀ ਹੋਊਗੀ ਇਸ ਪੁਆਇੰਟ ਦੇ ਉੱਤੇ ਹੁਣ ਆਪਾਂ ਸਿੰਪਲ ਕੀ ਕਰਨਾ ਇਸ ਨੂੰ ਕੰਪੋਨੈਂਟ ਦੇ ਵਿੱਚ ਡਿਵਾਈਡ ਕਰਨਾ ਵਾ ਸਪੋਜ਼ ਕਰ ਲਓ ਆਪਣੇ ਕੋਲ ਆ ਲਾਈਨ ਇਹਦੇ ਨਾਲ ਇਹਨੇ ਐਂਗਲ ਬਣਾਇਆ ਥੀਟਾ ਠੀਕ ਹੈ ਹੁਣ ਆਪਾਂ ਕੰਪੋਨੈਂਟ ਚ ਡਿਵਾਈਡ ਕਰ ਲੈਂਦੇ ਆ
कंपोनेंट ਦੇ ਵਿੱਚ ਕੀ ਹੋਊਗਾ ਦੇਖੋ ਜਿਹਦੇ ਨਾਲ ਐਂਗਲ ਬਣਦਾ ਆਪਾਂ ਨੂੰ ਹੋਰੀਜ਼ੋਨਟਲ ਕੰਪੋਨੈਂਟ ਕਹਿੰਦੇ ਨੇ vx ਤੇ ਇਸ ਤੋਂ ਜਿਹੜੇ ਪਰਪੈਂਡੀਕੂਲਰ ਜਿਹੜੇ ਆਪਾਂ ਕੀਤੇ ਸੀ ਰੈਕਟੈਂਗੂਲਰ ਕੰਪੋਨੈਂਟ ਦੂਜਾ ਕੰਪੋਨੈਂਟ ਕੀ ਹੋਊਗਾ vy ਇਹ ਕਿਹੜੇ ਕੰਪੋਨੈਂਟ ਆ ਗਏ ਆਪਣੇ ਕੋਲ ਵਰਟੀਕਲ ਕੰਪੋਨੈਂਟ ਆਪਾਂ ਫਾਈਂਡ ਕਰਨੀ ਆ ਆ ਵੈਲੋਸਿਟੀ ਠੀਕ ਆ ਇਹ ਆਪਣੇ ਕੋਲ ਪੈਰਲੋਗ੍ਰਾਮ ਬਣ ਜੂਗੀ ਇਹਦੇ ਪੈਰਲਲ ਵੈਕਟਰ ਡਰਾ ਕਰੋਗੇ ਇਹਦੇ ਪੈਰਲਲ ਵੈਕਟਰ ਡਰਾ ਕਰੋਗੇ ਠੀਕ ਆ ਇਹ ਆਪਣੇ ਕੋਲ ਕੀ ਬਣ ਗਈ ਪੈਰਲੋਗ੍ਰਾਮ ਬਣ ਜਾਣੀ ਆ ਉਸ ਤੋਂ ਬਾਅਦ ਦੇਖੋ ਆਪਣਾ ਮੇਨ ਕੰਮ ਕੀ ਆ ਆ ਵਾਲੀ v ਫਾਈਂਡ ਕਰਨੀ ਠੀਕ ਆ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੰਪੋਨੈਂਟ ਤੇ ਜਿਹੜਾ ਡਿਵਾਈਡ ਕੀਤਾ ਆਪਾਂ ਕਹਾਂਗੇ ਵੈਲੋਸਿਟੀ ਅਲੋਂਗ x ਐਕਸਿਸ x ਐਕਸਿਸ ਦੇ ਅਲੋਂਗ ਵੈਲੋਸਿਟੀ ਕਿੰਨੀ ਆ vx ਇਹ ਫਾਈਂਡ ਕਰਨੀ ਆ ਇਹਦੇ ਲਈ ਹੁਣ ਆਪਾਂ ਕਾਈਨੇਮੈਟਿਕ ਇਕੁਏਸ਼ਨ ਜਿਹੜੀ ਯੂਜ਼ ਕਰਦੇ ਆ ਆ ਵਾਲੀ v ਇਕੁਅਲ ਟੂ u ਪਲੱਸ at ਆ ਵਾਲੀ ਇਕੁਏਸ਼ਨ ਯੂਜ਼ ਕਰਦੇ ਆ vx ਫਿਰ ਤੇ ਕੀ ਬਣ ਜੂਗਾ ux ਪਲੱਸ axt vx ਦੀ ਵੈਲਿਊ ਕਿੰਨੀ ਆ ਗਈ ਹੋਰੀਜ਼ੋਨਟਲ ਦੇ ਲੌਂਗ ਕਿੰਨੀ ਆ ਇਨੀਸ਼ੀਅਲ ਵੈਲੋਸਿਟੀ u u ਆ ਕਿੰਨਾ ਬਣ ਜੂਗਾ ax ਤਾਂ 0 ਹੀ ਆ ਆ ਸਾਰਾ ਕੀ ਬਣ ਗਿਆ 0 ਇਹਦਾ ਮਤਲਬ vx ਦੀ ਵੈਲਿਊ ਕਿੰਨੀ ਆ ਗਈ u ਇਸੇ ਤਰ੍ਹਾਂ ਵੈਲੋਸਿਟੀ ਅਲੋਂਗ y ਐਕਸਿਸ ਠੀਕ ਹੈ ਹੁਣ ਆਪਣੇ ਕੋਲ ਕੀ ਬਣ ਜੂਗਾ vy uy + ayt vy ਦੀ ਵੈਲਿਊ ਕਿੰਨੀ ਆ ਗਈ ਆਪਣੇ ਕੋਲ uy ਤਾਂ 0 ਵਰਟੀਕਲ ਦੇ ਲੌਂਗ ਕੀ ਆਪਣੇ ਕੋਲ ਵੈਲੋਸਿਟੀ 0 ਆ ਸਾਰਾ 0 ay ਐਕਸਲੇਸ਼ਨ ਡਾਊਨਵਰਡ ਐਕਸਲੇਸ਼ਨ ਗ੍ਰੈਵਿਟੀ ਦੇ ਇਕੁਅਲ g t ਦੋਵਾਂ ਦੀ ਵੈਲਿਊ ਫਾਈਂਡ ਕਰ ਲਈ ਹੁਣ ਆਪਣੇ ਕੋਲ ਪੈਰਲੋਗ੍ਰਾਮ ਪੈਰਲੋਗ੍ਰਾਮ ਦਾ ਰਿਜ਼ਲਟੈਂਟ ਆਪਾਂ ਕੀਤਾ ਹੋਇਆ ਵਾ ਇਸੇ ਚੈਪਟਰ ਵੈਕਟਰ ਦੇ ਚੈਪਟਰ ਦੇ ਵਿੱਚ ਕੀ ਆਇਆ ਸੀਗਾ ਰਿਜ਼ਲਟੈਂਟ ਦਾ ਫਾਰਮੂਲਾ ਕੀ ਸੀਗਾ r ਇਕੁਅਲ ਟੂ a ਸਕੁਅਰ ਪਲੱਸ b ਸਕੁਅਰ ਪਲੱਸ 2ab ਦਾ ਅੰਡਰ ਰੂਟ ਠੀਕ ਆ a ਤੇ b ਦੀ ਜਗ੍ਹਾ ਹੁਣ ਆਪਣੇ ਕੋਲ ਕੀ ਆ vx ਤੇ vy ਇਹਦੇ ਵਿੱਚ ਪੁੱਟ ਕਰਾਂਗੇ ਰਿਜ਼ਲਟੈਂਟ ਵੈਲੋਸਿਟੀ ਨੂੰ ਆਪਾਂ ਕੀ ਨਾਮ ਦਿੱਤਾ v a ਸਕੁਅਰ ਦਾ ਮਤਲਬ vx ਦਾ ਸਕੁਅਰ b ਦਾ ਮਤਲਬ ਇੱਥੇ v / ਆ vy ਦਾ ਸਕੁਅਰ ਪਲੱਸ 2 vx vy cos ਥੀਟਾ ਸੀ ਵੈਲਿਊ ਪੁੱਟ ਕਰ ਦੋ v equal to vx ਕਿੰਨਾ u ਸਕੁਅਰ ਪਲੱਸ vy ਕਿੰਨਾ gt g ਸਕੁਅਰ t ਸਕੁਅਰ ਪਲੱਸ 2 ਆ ਦੇਖੋ ਆ ਉਸੇ ਤਰ੍ਹਾਂ ਲਿਖ ਲਿਓ cos vx ਤੇ vy ਦੇ ਵਿੱਚ ਐਂਗਲ ਕਿੰਨਾ ਦੋਵੇਂ ਇੱਕ ਦੂਸਰੇ ਤੋਂ ਪਰਪੈਂਡੀਕੂਲਰ ਆ ਰੈਕਟੈਂਗੂਲਰ ਕੰਪੋਨੈਂਟ ਹਮੇਸ਼ਾ ਪਰਪੈਂਡੀਕੂਲਰ ਹੁੰਦੇ ਆ ਇਸ ਕਰਕੇ ਦੋਵਾਂ ਦੇ ਵਿੱਚ ਐਂਗਲ ਕਿੰਨਾ 90 ਤੇ cos 90 ਆਪਾਂ ਨੂੰ ਪਤਾ ਕਿੰਨਾ ਹੁੰਦਾ ਵਾ cos 90 0 ਡਿਗਰੀ 0 ਠੀਕ ਆ ਇਹਦਾ ਮਤਲਬ ਆ ਸਾਰੀ ਟਰਮ ਕੀ ਬਣ ਜੂਗੀ 0 ਕਿਉਂਕਿ cos 90 ਕਿੰਨਾ ਹੁੰਦਾ 0 ਆ ਸਾਰੀ ਟਰਮ ਕੀ ਹੋਗੀ 0 ਇਕੱਲਾ ਆਪਣੇ ਕੋਲ ਬਚ ਗਿਆ v equal to u square plus g square t square ਦਾ ਅੰਡਰ ਰੂਟ ਠੀਕ ਆ ਇਸ ਲਈ ਆਪਣੇ ਕੋਲ ਰਿਜ਼ਲਟੈਂਟ ਵੈਲੋਸਿਟੀ ਐਟ ਐਨੀ ਪੁਆਇੰਟ ਠੀਕ ਆ ਮਤਲਬ ਤੁਸੀਂ ਕਿਸੇ ਵੀ ਪੁਆਇੰਟ ਦੇ ਉੱਤੇ ਆ ਫਾਰਮੂਲਾ ਯੂਜ਼ ਕਰਕੇ ਵੈਲੋਸਿਟੀ ਫਾਈਂਡ ਕਰ ਸਕਦੇ ਆ ਤਾਂ ਇਹ ਸੀਗਾ ਆਪਣੇ ਕੋਲ ਆਰਟੀਕਲ ਕਿਹੜਾ ਪ੍ਰੋਜੈਕਟਾ ਦੇ ਪ੍ਰੋਜੈਕਟਡ ਹੋਰੀਜ਼ੋਨਟਲੀ ਕਿ ਜਦੋਂ ਆਪਾਂ ਕਿਸੇ ਪ੍ਰੋਜੈਕਟਾ ਨੂੰ ਹੋਰੀਜ਼ੋਨਟਲੀ ਥਰੋ ਕਰਦੇ ਆ ਠੀਕ ਆ ਉਹਦਾ ਆਪਾਂ ਪਹਿਲਾਂ ਪਾਥ ਫਾਈਂਡ ਕੀਤਾ ਕਿਸ ਤਰ੍ਹਾਂ ਦਾ ਸੀਗਾ ਫਿਰ ਆਪਾਂ ਉਹਦਾ ਟਾਈਮ ਆਫ ਫਲਾਈਟ ਪਤਾ ਕੀਤਾ ਫਿਰ ਕੀ ਕੀਤਾ ਆਪਾਂ ਹੋਰੀਜ਼ੋਨਟਲ ਰੇਂਜ ਪਤਾ ਕੀਤੀ ਆਪਾਂ ਉਹਦੀ ਫਿਰ ਲਾਸਟ ਦੇ ਵਿੱਚ ਆਪਾਂ ਉਹਦੀ ਵੈਲੋਸਿਟੀ ਐਟ ਐਨੀ ਪੁਆਇੰਟ ਫਾਈਂਡ ਕੀਤੀ ਕਰ ਇਸ ਦਾ ਆਪਣਾ ਆਰਟੀਕਲ ਥੈਂਕਸ